छिली दा छिल के फिर ਉਹਨੂੰ ਵੇਲਣੇ ਤੇ ਲਿਆਈਦਾ ਫਿਰ ਉਹਦਾ ਜੂਸ ਕੱਢੀਦਾ ਜੂਸ ਕੱਢ ਕੇ ਫਿਰ ਉਹਨੂੰ ਕੜਾਹੀ 'ਚ ਪਾਉਣਾ ਫਿਰ ਉਹਨੂੰ ਅੱਗ ਥੱਲੇ ਜਲਾ ਦੇਣੀ ਜਲਾ ਕੇ ਫਿਰ ਉਹਨੂੰ ਕਾੜਨਾ ਹੌਲੀ ਹੌਲੀ ਬੁਖਾਰ ਕਰਨਾ ਉਹਦਾ ਕਰਕੇ ਖਾ ਫਿਰ ਆਟਾ ਵੀ ਗੁੜ ਬਣ ਗਿਆ ਉਹਨੂੰ ਕੱਢ ਕੇ ਉਹ ਭਾਂਡੇ 'ਚ ਪਾ ਲੈਣੀ ਆ ਆ ਕੇ ਉਹਦੇ ਪੇਸੀਆਂ ਲਾ ਲੈਣੀਆਂ ਭੋਲਾ ਪਾ ਲਈਦਾ ਕੋਈ ਸੋਡਾ ਪਾ ਲਈਦਾ ਵਾ ਕੋਈ ਸਿਖਲਾਈ ਆ ਦੇਸੀ ਨੁਕਸੇ ਜਿਹੜੇ ਆਪਣੇ ਸਿਖਲਾਈ ਪਾ ਲਈ ਦੀ ਆ ਸ਼ਹਿਰ ਜੋ ਲਿਆਈ ਦਾ ਇੱਥੋਂ ਲਿਆ ਕੇ ਵੇਚੀ ਦਾ ਆਠੀਆਂ ਨੇ ਲੈ ਜੀ ਦਾ ਉਹ ਆਠੀਆਂ ਦੇ ਲਿਆ ਕੇ ਬੋਲੀ ਹੁੰਦੀ ਆ ਵੇਚੀ ਦਾ ਵੇਚ ਕੇ ਤੇ ਫਿਰ ਉਹ ਜ਼ਿਆਦਾ ਫਾਇਦਾ ਹੁੰਦਾ ਵਾ ਰੇਟ ਚੰਗਾ ਲੱਗ ਜਾਂਦਾ ਵਾ